सारे प्यार भरी सत श्री अकाल जी। मैं कुलविंदर मूसापुरी हाँ। मैं 29 तरीक तो बाद 29 जिदन का सिद्धू भाई सिद्धू मूसेवाला जिदन तो इस दुनिया को अलविदा कह गया यार, कोई भी ना तो गाना गाने दिल करता, ना रियाज करने दिल करता है, ना ही मतलब मन बहुत ज़्यादा उदास है। शायद इदा पहला कदे नहीं होया, कदे भी वो पता नहीं, पूरी दुनिया ही रो रही है, चाहे म्यूजिक दे नाल लोग जुड़े हुए ने जां म्यूजिक तो बाहरले लोग जड़े आ होर कम्मां करां वाले लोग भी, जिन्ना सिद्धू भाई ने अपना उहदे जाण तो बाद लोगों को पता लग्या सिद्धू मूसे वाला जिहड़ा सीगा वो की चीज़ है यार। वो एक चंगा कलाकार तो सीगा ही, वो चंगे कलाकार दे नाल नाल एक बहुत चंगा इंसान सीगा। उहदियां वीडियो जिन्नियां भी वायरल हो रही ने, जिन्नियां भी सोशल मीडिया के उत्ते उहदियां वीडियो चल रही ने, उन्हां वीडियो नूं देखण तो बाद कोई भी बंदा भावुक हो जाता यार। जदों उह साडे विच सीगा उस वेले उहदी अमेज जिहड़ी आ लोकां ने खराब कीती होई सीगी, उहदी अमेज दे उत्ते सिर्फ इक्को ही चीज़ उदे नां दे पिछे लाई हुई सी भी इह बंदा जिहड़ा आ जूथ नूं गुमराह कर रहा, जूथ नूं भड़का रहा, इह हथियारां वाले गाने गाउंदा। बट उहदे जाण तों बाद जिहड़ियां चीज़ां सामने आईयां उहने झंझोड़ के रख दित्ता सारिआं नूं। 29 मई जाने के ऐतवार नूं, कल ऐतवार सी, उस तो पिछले ऐतवार शाम नूं एक मां दा पुत्तर अपने घरों निकलिया, उहदे नाल धोखा होया, गद्दारी होई है, उहदे नाल की होया ये रब ही जाणदा। पूरी दुनिया तो लोग अपने अपने हिसाब दे नाल अपनी अपनी सोच मुताबिक दस रहे आ भई इदां हो सकदा, इदां हो सकदा जां इदां हो गया, बट ये तो महाराज जाणदा हुण की होया। ये सच्ची गल आ, सिद्धू मूसे वाला दिल का नहीं माड़ा, वो गीत जड़े आ वो अमर हो गए ने। लास्ट वाला गीत द लास्ट राइड, उन्हें अपनी जिंदगी का जिदा आप ही महाराज ने वो उत्तों लिखा दिता, भाई तेरे नाल कुछ इदा का होना, वो आप ही पहले ही लिख के आप ही गा के चले गया, तो उस गाने ने इस दुनिया को रवा के रख दिता। तो होर भी वो जिन्ने गाने है, वो गाने अणख दे नाल भरे हुए सी, दलेरी नाल भरे हुए सी। साडी म्यूजिक इंडस्ट्री के लोगों ने उन्हें बहुत बदनाम करन दी कोशिश की, जिन्हां दे विच मन्ने परमन्ने चेहरे भी हैगे, मैं ना नहीं लैना चाहुंदा। लोगों ने उहदी अमेज़ नूं इन्ना क खराब किया होया सीगा, इन्ना क उहदे बारे कंट्रोवर्सियां कर करके कर करके, जिवें किसी की चढ़ाई तो इन्नी कु लोग जैलसी करते यार, मैं हैरान हाँ। साढ़े पंजाबी लोग जिहदी दुनिया सारी जिन्हां नूं अदब ते सत्कार दिंदी है, जिन्हों जिथे इत्थे हिंदू मुस्लिम सिख ईसाई कहिंदे भरा भरा बन के रहिंदे आ यार, इदां दे उहदे नाल जिहड़े वाकया होए ने उहदियां कंट्रोवर्सियां चंगे चंगे कलाकारां दे नाल, उहदा उह फिर बोलदा सीगा क्योंकि उह अणखी सीगा, उह बंदा जिहड़ा सीगा सच्चा सीगा, वह बंदा किसी की गल नहीं सहारदा सी, क्यों नहीं सहारदा सी, कहिंदा जदों मैं किसी नूं गलत नहीं बोलदा फिर तुसीं मैनूं क्यों गलत बोलदे हो, वह फिर शरेआम बोल दिंदा सी, वह फिर लोगों नूं चुभदा सीगा। सो बहुतियां गल्लां ना करदे होए तुसीं हुण मरन तों बाद उहदे जाण तों बाद तां तुहानूं सारिआं नूं पता लगे ही गया ना वी सिद्धू मूसे वाला की चीज़ सीगा। एक मां जिहदा इक्को एक पुत्तर होवे, एड्डा बड़ा महल तैयार किया, हुण कौन रहूगा उस महल दे विच। एक मां ने अपना पुत गवा लिया, कुछ साढ़े मुल्क के जिहड़े हालात आ इन्ने क माड़े आ, इन्ने क गलत हो चुके ने, बंदे की तरक्की इन्नी क तरक्की बंदे की जान ही लै लेगी सी, किसे नूं की पता। हुण लोग अपने बच्चों म्यूजिक लाइन के आने तो भी रोकणगे,
ਉਹਦੀ ਇੰਨੀ ਜ਼ਿਆਦਾ ਤਰੱਕੀ ਬਾਰੇ ਵੀ ਸੋਚਣਗੇ ਯਾਰ, ਕਿਤੇ ਲੋਕਾਂ ਦੀ ਨਜ਼ਰ 'ਚ ਨਾ ਚੜ ਜਾਵੇ ਸਾਡਾ ਪੁੱਤ। ਉਹਦੇ ਮਾਪਿਆਂ ਦੇ ਨਾਲ ਜਿੰਨਾ ਮਾੜਾ ਹੋਇਆ, ਜਿੰਨਾ ਧੋਖਾ ਹੋਇਆ, ਉਹਨੂੰ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਮੈਂ ਉਸ ਦਿਨ ਦਾ ਅੱਜ ਤੱਕ ਕੋਈ ਵੀਡੀਓ ਨਹੀਂ ਪਾਇਆ, ਕਿਉਂਕਿ ਮੇਰਾ ਮਕਸਦ ਹੈ ਨਹੀਂ ਸੀਗਾ ਵੀ ਮੈਂ ਬਹੁਤੀਆਂ ਗੱਲਾਂ ਕਰਕੇ ਲੋਕਾਂ ਦੇ ਵਿਊਜ਼ ਇਕੱਠੇ ਕਰਾਂ, ਜਾਂ ਆਪਣੇ ਸਬਸਕ੍ਰਾਈਬਰ ਵਿੱਚ ਵਾਧਾ ਹੋਵੇ, ਜਾਂ ਮੈਨੂੰ ਲਾਈਕ ਮਿਲਣ। ਮੇਰਾ ਦਿਲ ਨਹੀਂ ਸੀ ਕਰਦਾ, ਕਿਉਂਕਿ ਉੱਥੇ ਜਿਹੜੇ ਲੋਕ ਪਹੁੰਚੇ ਹੋਏ ਆ ਉਹ ਯਾਰ ਦੇਖ ਰਹੇ ਆ, ਪਤਾ ਨਹੀਂ ਕਿੱਦਾਂ ਕਿੱਦਾਂ ਦੇ ਥੰਬਨੇਲ ਬਣਾ ਕੇ, ਕਿੱਦਾਂ ਕਿੱਦਾਂ ਦੇ ਟਾਈਟਲ ਰੱਖ ਕੇ, ਜਾਂ ਨਾ ਤੁਸੀਂ ਉਹਨੂੰ ਜਿਉਂਦੇ ਨੂੰ ਜਿਉਣ ਦਿੱਤਾ। ਅੱਜ ਤੁਰ ਗਏ ਤੋਂ ਬਾਅਦ ਵੀ ਤੁਸੀਂ ਉਹਦੀਆਂ ਪੋਸਟਾਂ ਅਤੇ ਉਹਦੇ ਵੀਡੀਓ ਦੇ ਉੱਤੇ ਪੈਸਾ ਕਮਾਉਣ ਬਾਰੇ ਸੋਚ ਰਹੇ ਹੋ, ਯਾਰ ਇਸ ਤੋਂ ਘਟੀਆ ਗੱਲਾਂ ਹੋਰ ਕਿਹੜੀਆਂ ਹੋ ਸਕਦੀਆਂ। ਮਹਾਰਾਜ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਉਹਦੇ ਗੀਤ ਹਮੇਸ਼ਾ ਜ਼ਿੰਦਾ ਰਹਿਣਗੇ। ਉਹ ਬੰਦਾ ਦਲੇਰ ਬੰਦਾ, ਸ਼ੇਰ ਬੰਦਾ, ਇੱਦਾਂ ਦੇ ਬੰਦੇ ਕਦੇ ਕਦੇ ਪੈਦਾ ਹੁੰਦੇ ਆ। ਉਹ ਆਪਣੀ 28-29 ਸਾਲ ਦੇ ਵਿੱਚ ਜਿੰਨਾ ਸਫ਼ਰ ਤੈਅ ਕਰ ਗਿਆ, ਜਿੰਨੀ ਸ਼ੋਹਰਤ ਪਾ ਗਿਆ ਫੋਰਨ ਕੰਟਰੀਆਂ ਦੇ ਵਿੱਚ, ਅਮੈਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਹੋਰ ਵੀ ਪਤਾ ਨਹੀਂ ਕਿਹੜੀਆਂ ਕਿਹੜੀਆਂ ਕੰਟਰੀਆਂ ਦੇ ਵਿੱਚ ਉਹਦੇ ਐਡੇ ਵੱਡੇ ਵੱਡੇ ਸ਼ੋਅ ਹੋ ਚੁੱਕੇ ਆ। ਉਹਦੇ ਜਿਹੜੇ ਵੀਡੀਓ ਆ ਉਹਨੇ ਕਦੇ ਆਪਣੇ ਆਪ ਵਾਇਰਲ ਨਹੀਂ ਸੀ ਕੀਤੇ, ਆਪਣੇ ਆਪ ਲੋਕਾਂ ਸਾਹਮਣੇ ਨਹੀਂ ਸੀ ਰੱਖੇ ਵੀ ਮੈਂ ਆਹ ਸ਼ੋਅ ਕਰਕੇ ਆਇਆ। ਦੇਖੋ ਮਤਲਬ ਉਹ ਬੰਦਾ ਕੈਨੇਡਾ ਵਰਗੀ ਕੰਟਰੀ ਨੂੰ ਛੱਡ ਕੇ ਆਪਣੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ, ਮੂਸੇ ਪਿੰਡ ਦੇ ਵਿੱਚ ਇੱਕ ਐਡਾ ਬੜਾ ਘਰ ਬਣਾਇਆ। ਉਹਨੂੰ ਲੋਕਾਂ ਨੇ ਸਲਾਹ ਵੀ ਦਿੱਤੀ ਤੂੰ ਚੰਡੀਗੜ੍ਹ ਰਹਿ ਯਾਰ, ਸਾਰੀ ਦੁਨੀਆ ਕਿਸੇ ਦਾ ਇੱਕ ਗਾਣਾ ਹਿੱਟ ਹੋ ਜਾਵੇ ਚੰਡੀਗੜ੍ਹ, ਦਿੱਲੀ, ਬੰਬੇ ਭੱਜ ਜਾਂਦੇ ਆ, ਤੂੰ ਐਡਾ ਬੜਾ ਸੁਪਰ ਸਟਾਰ ਆ ਅਤੇ ਤੂੰ ਇੱਥੇ ਮੂਸੇ ਪਿੰਡ ਦੇ ਵਿੱਚ ਇੰਨਾ ਪੈਸਾ ਲਗਾ ਕੇ ਇੱਥੇ ਰਹਿਣ ਬਾਰੇ ਸੋਚ ਰਿਹਾ। ਉਹ ਆਪਣੀ ਜ਼ਮੀਨ ਨਾਲ ਜੁੜਿਆ ਹੋਇਆ ਸੀ, ਜਦੋਂ ਵੀ ਮਿਲਦਾ ਸੀ ਖੇਤਾਂ ਵਿੱਚ ਮਿਲਦਾ ਸੀ, ਟਰੈਕਟਰ ਬਹੁਤਾ ਮਿਲਦਾ ਸੀ, ਇੰਨੇ ਟਰੈਕਟਰ ਉਹਨੇ ਆਪਣੇ ਘਰ ਲਿਆ ਕੇ ਖੜ੍ਹੇ ਕੀਤੇ ਹੋਏ ਸੀਗੇ। ਇੱਥੋਂ ਪਤਾ ਲੱਗਦਾ ਸੀ ਉਹ ਬੰਦੇ ਦੀ ਸੋਚ ਕਿੱਦਾਂ ਦੀ ਹੈ, ਪਰ ਅਸੀਂ ਲੋਕ ਉਹਨੂੰ ਸਮਝ ਨਹੀਂ ਸਕੇ ਯਾਰ। ਸਾਡਾ ਇਹ ਨੇਚਰ ਪਤਾ ਨਹੀਂ ਸੁਭਾਅ ਕਿੱਦਾਂ ਦਾ ਹੋ ਗਿਆ, ਜਦੋਂ ਬੰਦਾ ਚੱਲ ਜਾਂਦਾ ਉਸ ਤੋਂ ਬਾਅਦ ਅਸੀਂ ਬਹੁਤ ਰੋਂਦੇ ਹਾਂ, ਪਰ ਜਦੋਂ ਉਹ ਜਿਉਂਦਾ ਹੁੰਦਾ ਉਦੋਂ ਉਹਦੀ ਕਦਰ ਨਹੀਂ ਕਰਦੇ। ਬਹੁਤ ਕੰਟਰੋਵਰਸੀਆਂ ਹੋਈਆਂ, ਮੈਂ ਉਦੋਂ ਵੀ ਬੋਲਣਾ ਚਾਹੁੰਦਾ ਸੀਗਾ ਵੀ ਮੈਂ ਕਿਹਾ ਯਾਰ ਜਿਹੜੇ ਇਹਦੇ ਨਾਲ ਕੰਟਰੋਵਰਸੀਆਂ ਕਰਦੇ ਉਹ ਤਾਂ ਸਮਝਦਾਰ ਲੋਕ ਨੇ, ਉਹ ਤਾਂ ਪੁਰਾਣੇ ਲੋਕ ਨੇ ਯਾਰ, ਉਹਨਾਂ ਨੂੰ ਤਾਂ ਸੋਚਣਾ ਚਾਹੀਦਾ। ਇਹ ਤਾਂ ਨਵਾਂ ਬੰਦਾ ਆਇਆ ਸਿੱਧੂ ਮੂਸੇਵਾਲੀ ਆ, 5-6 ਸਾਲ ਦਾ ਇਹਦਾ ਕੈਰੀਅਰ ਸੀਗਾ, ਇਹਦੇ ਨਾਲ ਉਹ 35-30 ਸਾਲ ਪੁਰਾਣੇ ਲੋਕ ਜਿਹੜੇ ਆ ਉਹ ਇੱਦਾਂ ਕੰਟਰੋਵਰਸੀਆਂ ਕਰ ਰਹੇ ਆ, ਉਹਨਾਂ ਨੂੰ ਨਹੀਂ ਚਾਹੀਦਾ। ਉਹਨਾਂ ਨੂੰ ਇਹ ਚਾਹੀਦਾ ਸੀ ਯਾਰ ਅਸੀਂ ਆਪਣਾ ਟਾਈਮ ਜਿਹੜਾ ਕੱਢ ਚੁੱਕੇ ਹਾਂ, ਅੱਜ ਨਵੇਂ ਬੱਚੇ ਆ ਰਹੇ, ਇਹਨਾਂ ਨੂੰ ਮੌਕਾ ਮਿਲਣਾ ਚਾਹੀਦਾ। ਅਗਰ ਇਹ ਤਰੱਕੀ ਕਰ ਰਹੇ ਨੇ, ਸਾਡੇ ਨੇ, ਸਾਡੇ ਭਰਾ ਨੇ, ਕਿਉਂਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਗਾਇਕੀ ਸੀ ਉਹ ਇੱਕ ਬਿਲਕੁਲ ਅਲੱਗ ਗਾਇਕੀ ਸੀਗੀ, ਕਿਸੇ ਨਾਲ ਮੈਚ ਨਹੀਂ ਸੀ ਕਰਦੀ ਉਹਦੀ ਗਾਇਕੀ, ਉਹ ਇੱਕ ਡਿਫਰੈਂਟ ਆਵਾਜ਼ ਸੀਗੀ। ਉਹਨੂੰ ਗੋਡ ਨੇ, ਉਹਨੂੰ ਕੁਦਰਤ ਨੇ, ਚਮਕੀਲੇ ਤੋਂ ਬਾਅਦ ਅਗਰ ਕੋਈ ਬੰਦਾ ਇੰਨਾ ਜ਼ਿਆਦਾ ਪਾਪੂਲਰ ਹੋਇਆ, ਉਹਦਾ ਅਖਾੜਾ ਜਿਹੜਾ ਸੀਗਾ, ਉਹਦਾ ਸਟੇਜ ਸ਼ੋਅ ਸੀ ਜਿਹੜਾ, ਉਹਦੇ ਵਿੱਚ ਇੱਦਾਂ ਲੱਗਦਾ ਸੀ ਵੀ ਜਿਵੇਂ ਕੋਈ ਬਹੁਤ ਜ਼ਿਆਦਾ ਮਤਲਬ ਵਾਈਬਰੇਸ਼ਨ ਆ ਗਈ ਹੁੰਦੀ ਆ ਉਹਦੇ ਬੋਲਾਂ ਦੇ ਵਿੱਚ, ਉਹਦੀਆਂ ਤਰਜ਼ਾਂ ਦੇ ਵਿੱਚ, ਉਹਦੀ ਕਲਮ ਦੇ ਵਿੱਚ। ਕਮਾਲ ਦਾ ਹੀ ਮਤਲਬ ਮਹਾਰਾਜ ਨੇ ਉਹਨੂੰ ਬਖਸ਼ਿਸ਼ ਕੀਤਾ ਸੀ, ਉਹਨੂੰ ਬਣਾ ਕੇ ਤੋਰਿਆ ਸੀਗਾ ਮਹਾਰਾਜ ਨੇ। ਔਰ ਜਦੋਂ ਤੋਂ ਉਹਨੇ ਆਪਣਾ ਸਫ਼ਰ ਸ਼ੁਰੂ ਕੀਤਾ ਉਹਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ, ਹਮੇਸ਼ਾ ਜਿਹੜਾ ਉਹਦਾ ਪੈਂਡਾ ਜਿਹੜਾ ਸੀਗਾ, ਸਫ਼ਰ ਜਿਹੜਾ ਸੀ ਉਹ ਸਕਸੈਸ ਉਹਨੂੰ ਮਿਲਦੀ ਰਹੀ, ਜਿਹਦੀ ਵਜ੍ਹਾ ਦੇ ਨਾਲ ਉਹਨੇ ਪੂਰੀ ਦੁਨੀਆਂ 'ਚ ਉਹਨੇ ਆਪਣੀ ਜਗ੍ਹਾ ਬਣਾਈ ਹੈ। ਇਸੇ ਕਰਕੇ ਅੱਜ ਗੋਰੇ ਲੋਕ, ਕਾਲੇ ਲੋਕ ਉਹਨੂੰ ਸ਼ਰਧਾਂਜਲੀ ਦੇ ਤੌਰ ਦੇ ਉੱਤੇ ਅਲੱਗ ਅਲੱਗ ਤਰ੍ਹਾਂ ਦੇ ਵੀਡੀਓ ਜਿਹੜੇ ਅਸੀਂ ਰੋਜ਼ ਦੇਖਦੇ ਹਾਂ, ਉੱਥੇ ਫਿਰ ਮਨ ਭਰ ਜਾਂਦਾ ਯਾਰ ਸਾਡੇ ਲੋਕ ਕਿਉਂ ਨਹੀਂ ਪਹਿਚਾਣ ਸਕੇ। ਇੱਕ ਐਡਾ ਵੱਡਾ ਸੁਪਰ ਸਟਾਰ ਗਵਾ ਲਿਆ ਸਾਡੇ ਇੱਥੇ, ਇੱਥੋਂ ਦੀ ਗੰਦੀ ਸਿਆਸਤ ਨੇ। ਮੈਂ ਹੁਣ ਆਉਂਦੇ ਟਾਈਮ ਦੇ ਵਿੱਚ ਉਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਨੇ ਮੈਂ ਹੁਣ ਸ਼ੁਰੂ ਕਰੂੰਗਾ, ਲੋਕਾਂ ਨੇ ਹੁਣ ਕਰਕੇ ਹਟ ਜਾਣਾ, ਮੈਂ ਹੁਣ ਸ਼ੁਰੂ ਕਰੂੰਗਾ, ਕਿਉਂਕਿ ਮੇਰਾ ਮਕਸਦ ਵਿਊਜ਼ ਇਕੱਠੇ ਕਰਨੇ ਨਹੀਂ ਆ, ਮੇਰਾ ਮਤਲਬ ਰੀਅਲੀ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਕਰਨ ਦਾ ਸੀਗਾ। ਅਗਰ ਤੁਹਾਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਆਪਣੇ ਕਮੈਂਟ ਮੈਨੂੰ ਜ਼ਰੂਰ ਦੱਸਿਓ, ਬਹੁਤ ਸਾਰੇ ਲੋਕਾਂ ਨੂੰ ਉਹ ਚੰਗਾ ਲੱਗਦਾ ਸੀ, ਬਹੁਤ ਸਾਰੇ ਲੋਕਾਂ ਨੂੰ ਚੰਗਾ ਨਹੀਂ ਵੀ ਲੱਗਦਾ ਸੀ, ਪਰ ਮੇਰਾ ਖਿਆਲ ਉਹ ਪੰਜਾਬ ਦਾ ਜਿਹੜਾ ਸ਼ੇਰ ਸੀਗਾ ਆਖਰੀ ਦਮ ਤੱਕ ਉਹ ਉਹਨੇ ਮੁਕਾਬਲਾ ਕੀਤਾ, ਉਹਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਉਹ ਤਾਂ ਤੁਸੀਂ ਗਾਣਿਆਂ ਵਿੱਚ ਸੁਣ ਹੀ ਲਿਆ ਹੋਵੇਗਾ। ਸੋ 8 ਤਰੀਕ ਨੂੰ ਉਹਦਾ ਭੋਗ ਹੈ, ਉਹਦੇ ਭੋਗ ਦੇ ਉੱਤੇ ਵੀ
ਸਾਡਾ ਮੁਲਕ ਕੈਸਾ ਯਾਰ ਸਮਝ ਤੋਂ ਬਾਹਰ ਹੋਇਆ ਪਿਆ। ਇੱਕ ਤਾਂ ਜਿਹੜੇ ਸਿਆਸਤ ਨਾਲ ਜੁੜੇ ਹੋਏ ਲੋਕ ਆ ਉਹਨਾਂ ਨੇ ਉਹਨਾਂ ਦੇ ਘੇਰਾ ਪਾਇਆ ਹੋਇਆ ਪੂਰਾ। ਉੱਥੇ ਪਿੰਡ ਵਿੱਚ ਇੱਕ ਜਾਂਦਾ ਇੱਕ ਆਉਂਦਾ, ਠੀਕ ਹੈ, ਪਰ ਖਾਸ ਮੇਨ ਗੱਲ ਜਿਹੜੀ ਵੋਟਾਂ ਦੀ, ਜਿਹੜੀਆਂ ਸਿਰ 'ਤੇ ਵੋਟਾਂ ਨੇ ਉਹਨਾਂ ਲਈ, ਉਹਦੇ ਫਾਦਰ ਨੂੰ ਉਹਦੀ ਮਦਰ ਨੂੰ ਮੋਹਰਾ ਨਾ ਬਣਾ, ਜਿਨ੍ਹਾਂ ਦਾ ਪੁੱਤ ਚਲੇ ਗਿਆ ਹੋਵੇ ਉਹਨਾਂ ਨੂੰ ਤਾਂ ਮਹਿਲ ਨਹੀਂ ਚੰਗੇ ਲੱਗਦੇ, ਖਾਣ ਨੂੰ ਪੈਂਦੇ ਨੇ, ਰਾਤਾਂ ਨੂੰ ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਕਿਸੇ ਦੇ ਨਾਲ ਕੋਈ ਧੋਖਾ ਹੋ ਜਾਵੇ, ਕਿਸੇ ਦੇ ਨਾਲ ਕੋਈ ਗੱਦਾਰੀ ਕਰ ਜਾਵੇ, ਉਹ ਬੰਦਾ ਕਈ ਮਹੀਨਿਆਂ ਤੱਕ ਉਹਦੀ ਡਿਪਰੈਸ਼ਨ ਦੇ ਵਿੱਚ ਚੱਲ ਜਾਂਦਾ। ਉਹਨਾਂ ਦਾ ਤਾਂ ਸਾਰਾ ਕੁਛ ਹੀ ਉੱਜੜ ਗਿਆ, ਉਹਨਾਂ ਦੇ ਕੋਲ ਤਾਂ ਰਿਹਾ ਹੀ ਕੁਛ ਨਹੀਂ, ਉਹਨਾਂ ਦੇ ਜੀਣ ਦਾ ਇੱਕੋ ਇੱਕ ਸਹਾਰਾ ਸੀਗਾ ਉਹ ਚਲੇ ਗਿਆ ਛੱਡ ਕੇ ਉਹਨਾਂ ਨੂੰ। ਅਤੇ ਅੱਜ ਸਿਆਸੀ ਲੋਕ ਜਿਹੜੇ, ਅਜੇ ਹਫ਼ਤਾ ਵੀ ਨਹੀਂ ਹੋਇਆ, ਅਜੇ ਭੋਗ ਵੀ ਨਹੀਂ ਪਿਆ, ਅਤੇ ਉਹ ਕਹਿੰਦੇ ਨੇ ਉਹਦੇ ਫਾਦਰ ਨੂੰ ਅਸੀਂ MP ਸਿੱਧਾ ਬਣਾ ਦਿੰਦੇ ਹਾਂ। ਯਾਰ ਕੀ ਕਰੇਗਾ MP ਉਹ? ਮੇਰੇ ਖਿਆਲ ਤਾਂ ਉਹ ਦੁਨੀਆਂ ਦਾ ਉਹਨੂੰ ਬਾਦਸ਼ਾਹ ਉਹਨਾਂ ਨੂੰ ਬਣਾ ਦੇਣ ਤਾਂ ਵੀ ਉਹ ਕਬੂਲ ਨਾ ਕਰਨ। ਲੇਕਿਨ ਸਾਡੇ ਲੋਕਾਂ ਨੂੰ ਤਾਂ ਸੋਚਣਾ ਚਾਹੀਦਾ ਇਹਨਾਂ ਦੇ ਨਾਲ ਹਾਦਸਾ ਕਿੱਦਾਂ ਦਾ ਹੋਇਆ ਅਤੇ ਅਸੀਂ ਕਿਹੜੀਆਂ ਗੱਲਾਂ ਲੈ ਕੇ ਬੈਠੇ ਹਾਂ, ਇਹਨਾਂ ਗੱਲਾਂ ਦਾ ਤਾਂ ਕੋਈ ਮਕਸਦ ਹੀ ਨਹੀਂ ਬਣਦਾ। ਸੋ ਫੇਸਬੁੱਕ ਦੇ ਉੱਤੇ ਮੈਂ ਦੇਖ ਰਿਹਾ ਕਿਸੇ ਨੇ ਪਾਈ ਆ ਪੋਸਟ, ਮੈਂ ਹੁਣ ਜ਼ਿਆਦਾ ਗੱਲਾਂ ਨਹੀਂ ਕਰਦਾ ਯਾਰ, ਬਹੁਤ ਕੁਛ ਹੋ ਰਿਹਾ। ਉਹ ਬੰਦਾ ਸਾਨੂੰ ਦੁਬਾਰਾ ਨਹੀਂ ਮਿਲਣਾ, ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ਿਸ਼ ਕਰੇ, ਔਰ ਉਹਦੇ ਗਾਣੇ ਅਮਰ ਨੇ, ਹਮੇਸ਼ਾ ਸਾਡੇ ਨਾਲ ਰਹਿਣ।